वाहिगुरु जी का खालसा, वाहिगुरु जी की फतेह जी। खालसा राज दियां फौजां दे ओ निशान साहिब जेड़े कि सदियां तो अज भी इत्थे झूलदे पए ने, ओही प्रतीक ओही पुरातन निशान साहिब, जिस निशान साहिब दे विच एक विचाले ढाल ते उपर कटार ते नीचे बिल्कुल जेड़ा है ओ श्री साहिब ताल कटार ते श्री साहिब ए निशान साहिब बिल्कुल बिदर दे अंदर गुरुद्वारा नानक झीरा साहिब, नानक झीरा साहिब दे असी बिल्कुल ड्यूटी दे सामने जितों की संगत दर्शन करन दे लई अंदरों हजूर साहिब तो गड्डियां आ रही ने भर भर के, ते ए हजूर साहिब तो दर्शन करन दे लई गड्डियां आउंदियां ने दर्शन करदियां ने, लेकिन इस जगह दे उत्ते बिल्कुल कॉर्नर दे उत्ते हैड ग्रंथी साहिब जी जो कि इत्थे दे जिन्हां दे हैड ग्रंथी ने महाराजा रणजीत सिंह दीआं फौजां जदों आईआं सीआं उदों तों बाद जदों इह दरबार साहिब बणिआ गुरद्वारा साहिब जदों संगत दे लई दर्शनां दे लई खुल्लिआ गुरद्वारा साहिब बणिआ ते उस समें तों इत्थे इह परिवार रहिंदा आ रिहा जी, ते किवें इह निशान साहिब पहलां इत्थे पहाड़ी ते झूलदा सी अज हैड ग्रंथी साहिब जी दे घर दे उत्ते वी उही निशान साहिब झूलदा जी जो हर वार बदलिया जाता है, तो उन्होंने बेटे सरदार मीत सिंह जी अपन दसणगे जी ये निशान साहब जी बारे। वाहिगुरु जी का खालसा वाहिगुरु जी की फतेह जी। हाँ जी, ये साडे बुजुर्ग सानू हमेशा दसते रहे कि सिखा दा सिख राज दा निशान असल च केड़ा सी पहले, तो हमेशा ही साडे परिवार च पहले हुण ते ये थोड़े वड्डे किते पहले जिहड़े बंबू ते लकड़ दे उत्ते लांदे सी पर ये निशान हुंदा सी कटार टाल वाला श्री साहब वाला पुरातन ते नाल जिहड़ा केसरी निशान भी हुंदा है, ते ए निशान असी हमेशा ही अपने घर उत्ते रखदे सी भावें छोटा सी पर कुछ साल पहले इहनूं पूरन तौर ते वड्डा झुलाया गया है, ते अज भी साडे बुजुर्ग सानूं कहिंदे कि पहले जदों जिथे भी निशान हुंदे सी इस तरीके दे ही झूलदे सी, नीले निशान हुंदे सी ढाल कटार ते श्री साहब वाले महाराज दे टाइम भी इदां दे ही निशान झूलदे रहे ने, बाकी समय के अनुसार बाद च दूजे निशान साहब आ गए ने, पर जिहड़ा पुरातन सिखां दा सिख फौज दा निशान हुंदा सी वो इसे तरह दा टाल कटार ते श्री साहब वाला हुंदा सी जी। ते ए निशान साहब है जी, आप जरूर जी जिन्नी की जिन्नी संगत नूं वीरां नूं जानकारी है नीचे कमेंट विच जरूर लिखना जी, निशान साहब नूं लै करके असीं आने वाले समय दे विच इक होर वीडियो बनाउण जा रहे हां भी क्योंकि इक होर मैं बेनती करां ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਅਸੀਂ ਰਹਿਤ ਮਰਯਾਦਾ ਨੂੰ ਪੜ੍ਹਦੇ ਹਾਂ ਜੀ ਉਹਦੇ ਅੰਦਰ ਦੋ ਰੰਗ ਦੇ ਨਿਸ਼ਾਨ ਸਾਹਿਬ ਦਾ ਜ਼ਿਕਰ ਆਉਂਦਾ ਜੀ, ਇੱਕ ਬਸੰਤੀ ਤੇ ਇੱਕ ਸੁਰਮਈ, ਤੇ ਕੇਸਰੀ ਰੰਗ ਦਾ ਜ਼ਿਕਰ ਨਹੀਂ ਕਿਤੇ ਆਉਂਦਾ, ਇੱਕ ਬਸੰਤੀ ਤੇ ਇੱਕ ਸੁਰਮਈ ਇਹ ਅਕਾਲ ਤਖਤ ਸਾਹਿਬ ਵੱਲੋਂ ਛਾਪੀ ਗਈ ਰਹਿਤ ਮਰਯਾਦਾ ਦੇ ਵਿੱਚ ਦਰਜ ਹੈ, ਸੁਰਮਈ ਰੰਗ ਨੀਲੇ ਰੰਗ ਦਾ ਤੇ ਇਹ ਬਸੰਤੀ ਰੰਗ ਦੋਨੋਂ ਰੰਗ ਤੇ ਬਸੰਤੀ ਰੰਗ ਹੈ ਜੀ ਜਿਹਨੂੰ ਤੇ ਇੱਕ ਕੇਸਰੀ ਹੁੰਦਾ ਜੀ, ਇੱਕ ਹੁੰਦਾ ਬਸੰਤੀ ਰੰਗ, ਇੱਕ ਸੁਰਮਈ ਤੇ ਇੱਕ ਬਸੰਤੀ, ਇਹ ਦੋਨੋਂ ਰੰਗ ਦੇ ਨਿਸ਼ਾਨ ਸਾਹਿਬ ਜਦੋਂ ਬਿਦਰ ਅਸੀਂ ਗੁਰਦੁਆਰਾ ਨਾਨਕ ਸਾਹਿਬ ਨਾਨਕ ਝੀਰਾ ਸਾਹਿਬ ਜਿਹੜੇ ਅਸੀਂ ਦਰਸ਼ਨ ਕਰਨ ਆਉਂਦੇ ਹਾਂ ਨਾਲ ਹੀ ਹੈਡ ਗ੍ਰੰਥੀ ਸਾਹਿਬ ਜੀ ਦਾ ਘਰ ਹੈਗਾ ਜੀ, ਇੱਥੇ ਪਹਿਲਾਂ ਇੱਕ ਛੋਟੀ ਜਿਹੀ ਪਹਾੜੀ ਸੀ ਉਹਦੇ ਉੱਤੇ ਇੱਕ ਬੰਬੂ ਦੇ ਉੱਤੇ ਜਿਹਨੂੰ ਆਪਾਂ ਬਾਂਸ ਕਹਿ ਦਿੰਦੇ ਹਾਂ ਉਹਦੇ ਉੱਤੇ ਨਿਸ਼ਾਨ ਸਾਹਿਬ ਝੂਲਦਾ ਸੀ, ਹੌਲੀ ਹੌਲੀ ਮਕਾਨ ਪੱਕੇ ਬਣ ਗਏ ਘਰ ਪੱਕੇ ਬਣ ਗਏ, ਪਰ ਅੱਜ ਵੀ ਉਹ ਨਿਸ਼ਾਨ ਸਾਹਿਬ ਜੀ ਹਮੇਸ਼ਾ ਝੂਲਦੇ ਨੇ ਜੀ, ਸਰਦਾਰ ਮੀਤ ਸਿੰਘ ਜੀ ਇਹਨਾਂ ਦੇ ਪਰਿਵਾਰ ਵੱਲੋਂ ਨਿਸ਼ਾਨ ਸਾਹਿਬ ਜੀ ਝੁਲਾਏ ਜਾਂਦੇ ਨੇ, ਤੇ ਹੋਰ ਵੀ ਇੱਕ ਅਸੀਂ ਕੁਝ ਗੱਲਾਂ ਕਰਾਂਗੇ, ਜਦੋਂ ਪਹਿਲੀ ਵਾਰ ਫੌਜ ਆਈ ਸੀ ਇੱਥੇ ਉਹ ਕਿੱਦਾਂ ਫੌਜ ਆਈ ਸੀ ਜੀ ਉਹਦੇ ਬਾਰੇ ਜ਼ਰੂਰ ਦੱਸਣਾ ਵੀ। ਫੌਜ ਇਸ ਤਰ੍ਹਾਂ ਹੀ ਹੈ ਕਿ ਜਦੋਂ 1832 ਦੇ ਵਿੱਚ ਹੈਦਰਾਬਾਦ ਸਟੇਟ ਹੁੰਦਾ ਸੀ ਜੀ ਜਿਹਦਾ ਨਿਜ਼ਾਮ ਰਾਜਾ ਸੀ, ਉਹਨੇ ਇਤਿਹਾਸ ਵਿੱਚ ਆਉਂਦਾ ਹੈ ਕਿ ਚੰਦੋਆ ਸਾਹਿਬ ਭੇਟ ਕੀਤਾ ਸੀ ਲਾਹੌਰ ਦਰਬਾਰ ਵਿੱਚ, ਬਾਅਦ 'ਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹ ਹਰਿਮੰਦਰ ਸਾਹਿਬ ਭੇਜਤਾ, ਉਹੀ ਨਿਜ਼ਾਮ ਦੀ ਗੱਲ ਹੋ ਰਹੀ ਹੈ, ਉਸੇ ਨਿਜ਼ਾਮ ਦੀ ਮਦਦ ਵਾਸਤੇ 1832 ਦੇ ਵਿੱਚ ਜਿਹੜੀ ਲਾਹੌਰ ਤੋਂ ਸਿੱਖ ਫੋਰਸ ਭੇਜੀ ਸੀਗੀ ਜੀ ਮਹਾਰਾਜਾ ਰਣਜੀਤ ਸਿੰਘ। ਉਸ ਟਾਈਮ ਇੱਥੇ ਨਿਜ਼ਾਮ ਦੇ 14 ਜ਼ਿਲ੍ਹੇ ਹੁੰਦੇ ਸੀ ਜੀ, 14 ਜ਼ਿਲ੍ਹਿਆਂ ਵਿੱਚੋਂ ਵੱਖ ਵੱਖ ਜ਼ਿਲ੍ਹਿਆਂ ਵਿੱਚ ਸਿੱਖਾਂ ਦੀ ਡਿਊਟੀ ਲਾਈ ਗਈ ਸੀ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਕਿ ਇੱਥੇ ਰਹਿ ਕੇ ਤੁਸੀਂ ਨਿਜ਼ਾਮ ਦੀ ਮਦਦ ਕਰਨੀ ਹੈ ਅਤੇ ਸਿੱਖੀ ਦਾ ਪ੍ਰਚਾਰ ਕਰਨਾ ਅਤੇ ਉੱਥੇ ਹੀ ਵੱਸ ਕੇ ਰਹਿਣਾ ਅਤੇ ਆਪਣਾ ਜੀਵਨ ਉੱਥੇ ਹੀ ਮਤਲਬ ਬਤੀਤ ਕਰਨਾ, ਸਿੱਖੀ ਪ੍ਰਚਾਰ ਵੀ ਚਲਾ ਦੇਣਾ। ਉਸ ਤੋਂ ਬਾਅਦ ਫਿਰ ਇੱਦਾਂ ਹੀ ਸਿਲਸਿਲਾ ਚੱਲਦਾ ਗਿਆ
सिख वक् वक् थावां ते डिवाइड होके इत्थे जिथे ड्यूटियां लगदी सी सिख फोर्स दियां करदे रहे। इस स्थान का 1943 तो 44 विच पता लग गया सी सिंघां नूं जिहड़े इत्थे ड्यूटी करदे सी उह निजाम दी फौज विच। बाद च इदां ही फिर पता लगदे लगदे इतिहास खोजिया गया, खोजदे खोजदे पता लग्गिया। उस तों बाद फिर जदों सिखां दा आना शुरू हो गया इत्थे, फिर लेकिन इत्थे किसी होर दूजियां दे कब्जे च होण करके स्थान की सेवा नहीं हो सकी। लेकिन जदों 1947 विच पार्टीशन होया पंजाब ते पाकिस्तान दा, उस तों बाद फिर जिहड़ा इत्थों दा राजा निजाम सी उहने अपनी जिहड़ा स्टेट उहदा हैदराबाद सी इह पाकिस्तान नूं देण दा डिसीजन लै लिया। पर इह हो नहीं सकदा सी क्योंकि कई अपने भी सिख इत्थे सी सारे कुछ। बाद च इदां ही करके जदों कार्रवाई की गई निजाम दे उत्ते, उहनूं लगभग एक साल लग गया 1948 दे विच जदों ऑपरेशन पोलो चलाया गया इंडियन गौरमेंट वालों, वल्लभ भाई पटेल ते नहरू वालों इत्थे हैदराबाद स्टेट दे विच। उदों फिर थोड़े जे इन्हां निजाम दे फोर्स दी ते इंडियन फोर्सां दी झड़प हुई, ऑपरेशन पोलो जिन्हों कहा जांदा। उस तों बाद फिर इह स्थान भी अपने सिखां दे अंडर आ गया जी। बाकी क्योंकि जिहड़े उहदे निजाम दे लोग सी उह तां सारे भज गए या इधर उधर हो गए, पर इह स्थान फिर अपने सिख इत्थे वस गए जी उस टाइम। ਇਹ ਜਿਵੇਂ ਆਪਾਂ ਕਹਿੰਦੇ ਕਿ ਜਿਸ ਜਾਂ ਪੇ ਸਿੰਘ ਅੜੇ ਝੰਡਾ ਵਹਾਂ ਗਾੜ ਦੀਆ। ਹਾਂਜੀ, ਤੇ ਜਿੱਥੇ ਸਿੰਘ ਅੜ ਗਏ ਤੇ ਸਿੰਘਾਂ ਦੇ ਅੱਗੇ ਅੜੇ ਸੋ ਚੜੇ ਸ਼ਰਨ ਪਰੇ ਸੋ ਤਰੇ। ਤੇ ਜਿੱਥੇ ਸਿੰਘ ਅੜ ਗਏ ਜੇ ਉਦੋਂ ਤੋਂ ਲੈ ਕੇ ਨਿਸ਼ਾਨ ਸਾਹਿਬ ਝੂਲਿਆ ਕਿ ਸਥਾਨ ਤੇ ਉਸ ਟਾਈਮ ਤੋਂ ਵੀ ਇੱਥੇ ਸੀ ਜੀ। ਇਤਿਹਾਸ ਸੀਗਾ ਸਭ ਕੁਛ, ਪਰ ਆਪਣੀ ਚਲੋ ਰਾਜ ਨਹੀਂ ਹੋਣ ਕਰਕੇ ਜਿੱਦਾਂ ਵੀ ਸਿੰਘ ਆਪਣਾ ਸਮਾਂ ਕਟਾਈ ਗਏ। ਪਰ ਜਦੋਂ ਸਮਾਂ ਆਇਆ, ਗੁਰੂ ਸਾਹਿਬ ਨੇ ਸਮਾਂ ਬਖਸ਼ਿਆ, ਫਿਰ ਉਦੋਂ ਗੁਰੂ ਸਾਹਿਬ ਦੇ ਪ੍ਰਕਾਸ਼ ਸਿੰਘਾਂ ਨੇ ਪੂਰੇ ਜਾਹੋ ਜਲਾਲਾਂ ਵਾਲੇ ਸਥਾਨ ਤੇ ਕਰ ਦਿੱਤੇ ਜੀ। ਤੇ ਤੁਸੀਂ ਵੀ ਲਾਹੌਰ, ਤੁਹਾਡੇ ਜਿਹੜੇ ਦਾਦੇ ਪੜਦਾਦੇ ਸੀਗੇ ਉਹ ਵੀ ਲਾਹੌਰ ਦੇ ਫੌਜ? ਹਾਂਜੀ, ਪੜਦਾਦੇ ਜਿਹੜੇ ਪੜਦਾਦੇ ਸੀਗੇ। 1832 ਵਿੱਚ ਜਿਹੜੀ ਫੌਜ ਆਈ ਸੀਗੀ ਜੀ, 14 ਨਿਸ਼ਾਨ ਸਾਹਿਬਾਂ ਦੇ ਹੇਠ 1400 ਘੋੜਸਵਾਰ ਜਿਹੜੇ 14 ਨਿਸ਼ਾਨ ਸਾਹਿਬ 1400 ਘੋੜਸਵਾਰ ਇੱਥੇ ਆਉਂਦੇ ਨੇ ਜੀ ਨਿਜ਼ਾਮ ਹੈਦਰਾਬਾਦ ਆਉਂਦੇ ਨੇ ਜੀ। ਉਦੋਂ ਬਾਅਦ ਇੱਥੇ ਜਿਹੜੇ ਦੱਖਣ ਦੇ ਜਿਹੜੇ ਹੈਦਰਾਬਾਦ ਸਟੇਟ ਬਹੁਤ ਵੱਡੀ ਸੀ ਜੀ, ਉੱਧਰ ਬੁਰਹਾਨਪੁਰ ਤੱਕ ਲੱਗਦੀ ਸੀ, ਔਰੰਗਾਬਾਦ ਸਾਰਾ, ਨੰਦੇੜ ਸਾਹਿਬ ਵੀ ਅੱਜ ਦਾ, ਤੇ ਇੱਥੋਂ ਥੱਲੇ ਮੈਸੂਰ ਤੱਕ ਪੂਰਾ ਜਿੰਨਾ ਨਿਜ਼ਾਮ ਦਾ ਹੁੰਦਾ ਸੀ, ਬਹੁਤ ਵੱਡੀ ਸਟੇਟ। ਤੇ ਵੱਖ ਵੱਖ ਸਟੇਟਾਂ ਉਹਦੇ ਡਿਸਟ੍ਰਿਕਟ ਸੀਗੇ, ਜ਼ਿਲ੍ਹੇ, ਉਹਨਾਂ ਵਿੱਚ ਸਿੰਘਾਂ ਦੀ ਡਿਊਟੀ ਲੱਗਦੀ ਰਹੀ ਹੈ ਤੇ ਸਿੱਖ ਫੋਰਸ ਉੱਥੇ ਡਿਊਟੀ ਨਿਭਾਉਂਦੀ ਰਹੀ ਹੈ। ਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਦੋਂ ਭੇਜਿਆ ਸੀ ਸਿੱਖ ਫੋਰਸ ਨੂੰ, ਬਚਨ ਕੀਤੇ ਸੀ ਤਿੰਨ ਕਿ ਜਦੋਂ ਉੱਥੇ ਜਾਓਗੇ ਤੇ ਜੰਗ ਦੇ ਮੈਦਾਨ ਵਿੱਚ ਕਦੇ ਪਿੱਠ ਨਹੀਂ ਦਿਖਾਣੀ, ਤੇ ਦੂਜਾ ਕਿਹਾ ਸੀ ਜਦੋਂ ਤੱਕ ਮੈਂ ਬੁਲਾਵਾਂਗਾ ਨਹੀਂ ਤੁਸੀਂ ਵਾਪਸ ਨਹੀਂ ਆਣਾ। ਤੇ ਭਾਣਾ ਉੱਥੇ ਵਾਪਰ ਗਿਆ, ਮਹਾਰਾਜਾ ਰਣਜੀਤ ਸਿੰਘ ਜੀ ਦਾ ਅਕਾਲ ਚਲਾਣਾ ਹੋ ਗਿਆ ਤੇ ਕਦੇ ਉੱਥੋਂ ਫਿਰ ਕੋਈ ਸੱਦਾ ਆਇਆ ਨਹੀਂ ਸਿੱਖਾਂ ਨੂੰ, ਤੇ ਸਿੱਖ ਇੱਥੇ ਹੀ ਵਸ ਗਏ ਨੇ ਤੇ ਅੱਜ ਤੱਕ ਵਸੇ ਹੋਏ ਨੇ ਜੀ। ਤੇ ਯਾਨੀ ਕਿ ਆਪਣੇ ਰਾਜੇ ਵੱਲੋਂ ਵੀ ਜਦ ਤੱਕ ਅਸੀਂ ਨਹੀਂ ਸੱਦਾਂਗੇ ਜਦ ਤੱਕ ਆਉਣਾ ਨਹੀਂ ਹੈ। ਤੇ ਮਹਾਰਾਜਾ ਰਣਜੀਤ ਸਿੰਘ ਜੀ ਸੱਚਖੰਡ ਵਾਸੀ ਹੋ ਗਏ ਭਾਈ ਤੇ ਕਹਾਂਗੇ ਜੀ। ਹਾਂਜੀ, ਤੇ ਮਹਾਰਾਜਾ ਰਣਜੀਤ ਸਿੰਘ ਜੀ ਚੱਲ ਵਸੇ ਜੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਚਲਾਣੇ ਤੋਂ ਬਾਅਦ ਕੋਈ ਚਿੱਠੀ ਨਹੀਂ ਆਈ, ਕੋਈ ਪੱਤਰ ਨਹੀਂ ਆ, ਪਰ ਉਹ ਪ੍ਰਣ ਨਹੀਂ ਸਿੰਘ ਭੁੱਲੇ। ਅੱਜ ਵੀ ਉਹਨਾਂ ਦੇ ਪੋਤੇ ਪੜਪੋਤੇ ਇੱਥੇ ਵਸਦੇ ਨੇ, ਇੱਥੇ ਵਸ ਕੇ ਹੀ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਤੇ ਉਦੋਂ ਬਾਅਦ ਦੇਖੋ ਰੰਗ ਲੱਗੇ ਨੇ ਪੂਰੇ ਪੰਜਾਬ ਦੇ ਵਿੱਚੋਂ, ਦੁਨੀਆ ਪੂਰਾ ਪੰਜਾਬ ਹੀ ਜਿਹੜਾ ਹਜ਼ੂਰ ਸਾਹਿਬ ਆਉਂਦੇ ਨੇ ਉਹਨਾਂ ਦੇ ਵਿੱਚੋਂ 70% ਤਾਂ ਕਹਿ ਲਈਏ ਕਿ ਬਿਦਰ ਸਾਹਿਬ ਦੇ ਧਰਤੀ ਦੇ ਇੱਥੇ ਕਰਨਾਟਕਾ ਦੇ ਵਿੱਚ ਗੁਰਦੁਆਰਾ ਨਾਨਕੀਰਾ ਸਾਹਿਬ ਦਰਸ਼ਨ ਕਰਕੇ ਜਾਂਦੇ ਨੇ ਜੀ। ਜਿਹੜੇ ਵੀ ਵੀਰ ਆਉਂਦੇ ਨੇ ਵੀਡੀਓ ਵੇਖ ਰਹੇ ਨੇ ਜੀ, ਉਹ ਜ਼ਰੂਰ ਜਦੋਂ ਆਪ ਜੀ ਦਰਸ਼ਨੀ ਡਿਊਟੀ 'ਤੇ ਐਂਟਰ ਹੁੰਦੇ ਹੋ ਜਾਂ ਕਈ ਵਾਰ ਅੰਦਰ ਚਲੇ ਜਾਂਦੇ ਹੋ, ਬਾਹਰ ਨਿਕਲ ਕੇ ਇਹ ਨਿਸ਼ਾਨ ਸਾਹਿਬ ਜ਼ਰੂਰ ਦੇਖਿਓ, ਇਹਨਾਂ ਦਰਸ਼ਨ ਕਰਿਓ। ਅਤੇ ਜਿਹੜੇ ਵੀਰ ਆ ਰਹੇ ਨੇ ਫੋਟੋ ਖਿੱਚ ਕੇ ਜ਼ਰੂਰ ਪਾਇਓ ਕਮੈਂਟ ਦੇ ਵਿੱਚ ਨੀਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।